सारा कुछ दादा दुकान सारी अच्छी तरह सेटिंग कर ली है दादा जान जेड़े मेरे को चक्कर लांदे रहंदे ने कहंदे टेंशन ना ले कर कहंदे ने के तू ना चाचा दुकान ते आ गया आगे अंधेरी जदों आई सी उदो तो तरपाल ही उड़ गई अट के मेरे को पई ही नहीं है क्योंकि कला जना हुंदा है दो बंदे होवन ने ते फिर मिल जुल के पा आंदे ने एक बंदा इधरों चाल लैंदा है उधरों वेख्या जी गिरदे हो थोड़ा नाल इन्हां दा भी आया हैगा इन्हां बैक जी अस्सलाम वालेकुम वेलकम करने आ ताडा ताडे अपने YouTube चैनल हसन फैमिली व्लॉग ते जिन्हां ने अली तक हसन फैमिली व्लॉग नूं ज्वाइन नहीं कीता थल दा लाल कलर दा सब्सक्राइब दा बटन नजर आ रहा है उन दबा के नाल छोटा घंटी वाला बटन नजर आ रहा है उन दबा के आलत करके हसन फैमिली व्लॉग नूं ज्वाइन कर लो बाकी अल्लाह ताला दे फजल ते करम नाल असीं ठीक ठाक हां उम्मीद करना कि मेरे तमाम भैन भाई जी ते रहन खुश रहन आबाद रहन हमेशा हंसते ते मुस्कुराते रहन साडियां ढेर सारी दुआवां ने तुहाडे नाल ते सानूं ही रखना अपनी दुआवां च याद ते बिना देरी कीते अज दी वीडियो करने आ शुरू और आवन तो बाद मैं कोई भी लाग नहीं बनाया हैगा क्योंकि फिर मैं दुकान ते मसरूफ हो गया सो गया एक दिन वास्ते चाचू जान आए सी उस बाद वो भी नहीं आए ने उस दिन उन्होंने बड़ा औखा बुजान ने बुलाया सीगा क्योंकि खुद जेडे ने ना अपने उत्थे घर होंदे ने ना भाई बाहर गया होयागा पर घर दा निजाम उन्होंने संभालना होंदा हैगा क्योंकि एक बंदे को घर का निजाम ही संभाले जाता तो फिर दुकानदारी भी नहीं की जाती अगर वो दुकान पर आ जाते ना फिर अबू जान भी उत्थे जाके रेस्ट करते रहन अंदर जाके दुकान बैठ गए तो वह दुकानदारी कर लिया करना लेकिन वह भी नहीं समझ लो बंदा कोई नवा ला बनया तो उधर रात ने सानू साडे मोटरसाइकिल बड़ा तंग किया उ चौंक बंद हो गया सी फिर उतो दादा जान का मोटरसाइकिल लैके आए आगे ये तो अगे पिछे लैके आना सी क्योंकि दादा जान कहते मेरा मोटरसाइकिल ना डेली सी घर लैके करो उतो कोई चक के लै जाओ उन्होंने फिर मैं रात में बाहर ही रख आया आगे वेख्या जी चल चलने इतों ही बैठ जाओ बाकी बारिश तो बाद ना जो मौसम ठंडा ठंडा जहा बन गया है साढ़े पिंड का कि सारा ही एवं बनया पाया साडा इलाका सारा ही ठंडा ठंडा होया पाया है बारिश भी उस दिन काफ़ी हो गई हैगी माड़ी मोटी बूंदाबारी हैगी लेकिन उनके नाल ना मौसम बड़ा ठंडा हो गया रखवाली वास्ते मैं कहना भी है दादा जान सानू किसी ने सवाल न करो अभी घर चले गए करो कहता नहीं यार सुबह भी उठ के ना पानी वगैरह लाने होंगे बड़े काम करने होंगे वो तेरे को नहीं होने देने ऐसे वजह सानू उन्हें रवा दी कहते मैं खुद ही रहना है ਤੇ ਅੱਬੂ ਜਾਨ ਕਹਿ ਰਹੇ ਨੇਗੇ ਕਰੀ ਆਪਾਂ ਚੱਲਦੇ ਹਾਂ ਸਿੱਧਾ ਦੁਕਾਨ 'ਤੇ ਮੈਨੂੰ ਦੁਕਾਨ 'ਤੇ ਲਾ ਦੇਵੀ ਅਤੇ ਫਿਰ ਆ ਕੇ ਦੂਸਰਾ ਮੋਟਰਸਾਈਕਲ ਲੈ ਜਾਵੇ ਉਤਨੇ ਟਾਈਮ ਤੱਕ ਸਮਾਨ ਵਗੈਰਾ ਵੀ ਆ ਜਾਵੇਗਾ ਮੇਰੇ ਤੋਂ ਮੋਟਰਸਾਈਕਲ ਲੈ ਜਾਂਦੇ ਆ ਐਵੇਂ ਕਰ ਲੈਂਦੇ ਆ ਤਾਂ ਤੁਸੀਂ ਤੱਕ ਦੁਕਾਨਾਂ ਜਿਹੜੀ 'ਚ ਦਾਦਾ ਜਾਨ ਨੇ ਪਲਾਟ ਲਿਆ ਹੈਗਾ ਦਾਦਾ ਜਾਨ ਨੇ ਘਰ ਬਣਾਉਣ ਲੱਗਿਆ ਨੇ ਕਿਹਾ ਪਿੱਛੇ ਘਰ ਖੜੇ ਨੇਗੇ ਉਹਨੇ ਬੈਕ ਸਾਈਡ 'ਤੇ ਮੈਂ ਤੁਹਾਨੂੰ ਦਿਖਾਇਆ ਸੀਗਾ ਕੁਛ ਮੇਰੇ ਭੈਣ ਭਾਈਆਂ ਨੇ ਨਹੀਂ ਵੇਖਿਆ ਹੋਣਾ ਹੈਗਾ ਕਿਉਂਕਿ ਜੇ ਨਵੇਂ ਵਿਊਵਰ ਨੇ ਨਾ ਉਹਨਾਂ ਨੇ ਨਹੀਂ ਵੇਖਿਆ ਹੋਣਾ ਕਿ ਕਿੱਥੇ ਦਾਦਾ ਜਾਨ ਨੇ ਘਰ ਲਿਆ ਸੀ ਜਾਂ ਮੇਰੇ ਪੁਰਾਣੀਆਂ ਵੀਡੀਓ ਵਿਜ਼ਿਟ ਕਰ ਲਿਆ ਜੇ ਮੈਂ ਦਿਖਾਇਆ ਸੀ ਜਦੋਂ ਦਾਦਾ ਜਾਨ ਨੇ ਲਿਆ ਸੀਗਾ ਉੱਥੇ ਪਲਾਟ ਤੇ ਇੱਥੇ ਦੁਕਾਨ 'ਤੇ ਆ ਗਿਆ ਆਗੇ ਅੰਧੇਰੀ ਜਦੋਂ ਆਈ ਸੀ ਉਦੋਂ ਤਰਪਾਲ ਹੀ ਉੱਡ ਗਈ ਅੱਟ ਕੇ ਮੇਰੇ ਕੋਲ ਪਈ ਹੀ ਨਹੀਂ ਹੈਗੇ ਕਿਉਂਕਿ ਇਕੱਲਾ ਜਿਹਾ ਨਾ ਹੁੰਦਾ ਹੈਗਾ ਦੋ ਬੰਦੇ ਹੋਣ ਨੇ ਅਤੇ ਫਿਰ ਮਿਲ ਜੁਲ ਕੇ ਪਾ ਆਉਂਦੇ ਨੇ ਇੱਕ ਬੰਦਾ ਇੱਧਰੋਂ ਝਾੜ ਲੈਂਦਾ ਇੱਕ ਉੱਧਰੋਂ ਵੇਖਿਆ ਜੀ ਗਿਰਦੇ ਹੋ ਬਾਕੀ ਸਫਾਈਆਂ ਸਫੂਈ ਹੋ ਜਾਂ ਅਸਲਾਮ ਵਾਲੇਕੁਮ ਚੱਕਲਿਆ ਰਾਤੀ ਮੈਂ ਥਰਾਕ ਗਿਆ ਸੀਗਾ ਕਿਉਂ ਕਹਿੰਦੇ ਥੱਲੇ ਇੱਕ ਚੀਜ਼ ਰੱਖੀ ਕਹਿੰਦੇ ਥੱਲੇ ਆਹ ਚੀਜ਼ ਰੱਖੀ ਸੀਗੀ ਲਾਰ ਕੇ ਤਾਂ ਉੱਤੇ ਰੱਖਣਾ ਪਿਆ ਮੈਨੂੰ ਹਾਂ ਥੱਲੇ ਸ਼ਾਰਕ ਉੱਤੇ ਰੱਖਿਆ ਰਹਿਣ ਦਿਓ ਮੈਂ ਇੱਕ ਮਿੰਟ ਕਰ ਲਿਆ ਚਲੋ ਜਾਨ ਸ਼ਟਰ ਖੋਲ ਕੇ ਦੇ ਦਿੱਤਾ ਅੰਦਰ ਫੱਟੇ ਜਾ ਕੇ ਬਹਿ ਕੇ ਰੈਸਟ ਕਰਦੇ ਨੇਗੇ ਮੈਂ ਦੁਕਾਨ ਜਿਹੜੀ ਹੈਗੀ ਸਾਰੀ ਲਾਲ ਨਾ ਆ ਗਿਆ ਪਹਿਲੇ ਤਾਂ ਬਾਹਰਲਾ ਫੱਟਾ ਜਿਹਾ ਸੈੱਟ ਕੀਤਾ ਸਾਰਾ ਡਿਸਪਲੇ ਜਿਹੜਾ ਹੈਗਾ ਜੋੜਿਆ ਹੈਗਾ ਹਾਲੇ ਤੱਕ ਦੀ ਤਾਜ਼ੀ ਸਬਜ਼ੀਆਂ ਆਈਆਂ ਉਹ ਵੀ ਇੱਥੇ ਲਾਉਣੀਆਂ ਨੇਗੀਆਂ ਇਹਨਾਂ ਨੂੰ ਛੰਡਣਾ ਫੂਕਣਾ ਪਹਿਲੇ ਨਾ ਉਹ ਖਰਬੂਜ਼ੇ ਉੱਤਾਂ ਲਾ ਲੈਣਾ ਆ ਗਿਆ ਅਤੇ
ਉਧਰੋਂ ਤੁਹਾਨੂੰ ਮੈਂ ਦੱਸਿਆ ਨਹੀਂ ਹੈਗਾ ਕਿ ਅੱਜ ਸਾਡੇ ਲਈ ਮਹਿਮਾਨ ਵੀ ਆ ਰਹੇ ਨੇਗੇ ਯੂਟਿਊਬਰ ਤਕਰੀਬਨ ਮੇਰੇ ਬਰਾਬਰ ਦੇ ਹੀ ਨੇਗੇ ਮੇਰੇ ਇਤਨੇ ਸਬਸਕ੍ਰਾਈਬ ਵਗੈਰਾ ਨੇਗੇ ਉਹਨਾਂ ਦੇ ਚਾਚੂ ਸਬਦਰ ਅੱਗੇ ਚਾਚੂ ਨਵਾਜ਼ ਹੋਰਾਂ ਲਿਆਉਂਦੇ ਸੀਗੇ ਤੁਸੀਂ ਵੇਖੇ ਹੀ ਹੋਣੇ ਨੇਗੇ ਅਤੇ ਉਹ ਸਿਰਫ ਅੱਬੂ ਜਾਨ ਦਾ ਸਪੈਸ਼ਲ ਨਾ ਤਬੀਅਤ ਦਾ ਪਤਾ ਕਰਨ ਆ ਰਹੇ ਨੇਗੇ ਕਹਿੰਦੇ ਬਾਈ ਵੈਸੇ ਤਾਂ ਤੇਰੇ ਕੋਲ ਫੋਨ 'ਤੇ ਪੁੱਛਦਾ ਰਹਿੰਦਾ ਹਾਂਗੇ ਲੇਕਿਨ ਮੈਂ ਸਪੈਸ਼ਲ ਆਉਣਾ ਹੈਗਾ ਅਤੇ ਘੰਟੇ ਤੱਕ ਅੱਬੂ ਜਾਨ ਕਹਿ ਰਹੇ ਨੇ ਆ ਜਾਵਾਂਗੇ ਤਾਂ ਤਾਂ ਅੱਬੂ ਜਾਨ ਨੇ ਗਵਾਂਢੀ ਨੂੰ ਉਠਾਇਆ ਹੈਗਾ ਉਹ ਉਹਨਾਂ ਨੇ ਹਾਲੇ ਲੇਟ ਦੁਕਾਨ ਖੋਲ੍ਹਣੀ ਹੈਗੀ ਉਹਨੂੰ ਕਹਿ ਰਹੇ ਉਹਨਾਂ ਨੂੰ ਗੁਸ਼ਤ ਵਗੈਰਾ ਬਣਾ ਦਿਓ ਫਿਰ ਕਰ ਲੈ ਜਾਣਾ ਹੈਗਾ ਪਕਾਵਾਂਗੇ ਫਿਰ ਅਤੇ ਮੈਂ ਤਾਂ ਕੀ ਪਤਾ ਕਰਨਾ ਜਾ ਆਪਾਂ ਉਹਦੇ ਨਾਲ ਤੁਹਾਡੀ ਗੱਲਬਾਤ ਨਾ ਹੋਏ ਲੇਕਿਨ ਅੱਬੂ ਜਾਨ ਵਾਲਾ ਵੀ ਲਓ ਦੇਖ ਲਿਆ ਜੀ ਅਤੇ ਮੈਂ ਫਿਰ ਦੁਕਾਨ ਜਲਦੀ ਜਲਦੀ ਉਹ ਲਾ ਲੈਣਾ ਸਟ੍ਰੋਬਰੀਆਂ ਵਗੈਰਾ ਜਿਹੜੀਆਂ ਨੇ ਰਾਤ ਨੂੰ ਥੱਲੇ ਰੱਖ ਗਿਆ ਸੀ ਵਿੱਚ ਮਾੜਾ ਮੋਟਾ ਵੇਖੋ ਮੱਛਰ ਜਿਹਾ ਵੜ ਜਾਂਦਾ ਹੈਗਾ ਅਤੇ ਮੈਂ ਬੜੇ ਭੈਣ ਭਾਈਆਂ ਨੂੰ ਇਹੋ ਕਹਿਣਾ ਆ ਗਿਆ ਕਿ ਜਿਹੜੀ ਅਸਲ 'ਤੇ ਨਾ ਤੁਸੀਂ ਸਬਜ਼ੀ ਫਰੂਟ ਵਾਲੀ ਦੁਕਾਨ ਤੋਂ ਕੋਈ ਚੀਜ਼ ਲਵੋ ਨਾ ਉਹਨੂੰ ਧੋ ਕੇ ਖਾਧਾ ਕਰੋ ਹੁਣ ਰਾਤ ਨੂੰ ਅਸੀਂ ਰੱਖ ਕੇ ਗਏ ਸੀ ਕੋਈ ਪਤਾ ਨਹੀਂ ਹੁੰਦਾ ਕੀ ਚੀਜ਼ ਹੋਵੇ ਇਸੇ ਤਰ੍ਹਾਂ ਸਾਰੇ ਗੁੰਝ ਕੇ ਇਸੇ ਤਰ੍ਹਾਂ ਰੱਖ ਜਾਂਦੇ ਨੇਗੇ ਜਿਵੇਂ ਮੱਛਰ ਵਗੈਰਾ ਕਹਿੰਦੇ ਨੇ ਗਲਾ ਖਰਾਬ ਹੁੰਦਾ ਮੇਰਾ ਗਲਾ ਹੀ ਅਸਲ 'ਤੇ ਕੱਲ੍ਹ ਸਟ੍ਰੋਬਰੀ ਖਾਣ ਦੀ ਵਜ੍ਹਾ ਖਰਾਬ ਹੋਇਆ ਮੈਂ ਧੋਤੀ ਨਹੀਂ ਸੀ ਉੱਤੇ ਮਿੱਟੀ ਜੀ ਲੱਗੀ ਹੋਣ ਦੀ ਵਜ੍ਹਾ ਤੋਂ ਗਲਾ ਖਰਾਬ ਹੋ ਗਿਆ ਹਾਲਾਂਕਿ ਮੈਨੂੰ ਹੀ ਧੋ ਕੇ ਖਾਣੀ ਚਾਹੀਦੀ ਇੱਕ ਸਟ੍ਰੋਬਰੀ ਨਾ ਬਹੁਤ ਪਿਆਰੀ ਜੀ ਪਈ ਸੀ ਜਿਵੇਂ ਆਹ ਲਾਲ ਲਾਲ ਜੀ ਹੈਗੀ ਇਸ ਤਰ੍ਹਾਂ ਦੀ ਅਤੇ ਮੈਨੂੰ ਪਸੰਦ ਆਈ ਮੈਂ ਤਾਜ਼ੀ ਤਾਜ਼ੀ ਮੈਂ ਚੱਕ ਕੇ ਖਾ ਲੈਣਾ ਕੋਈ ਨਹੀਂ ਸਾਫ਼ ਹੋਣੀ ਲੇਕਿਨ ਉੱਥੇ ਮਿੱਟੀ 'ਤੇ ਥੱਲੇ ਆਉਂਦੀ ਆ ਇਹਦੀ ਵੱਲ ਆਉਂਦੀ ਆ ਥੱਲੇ ਜ਼ਮੀਨ 'ਤੇ ਉਹਦੇ ਉੱਤੇ ਲੱਗੀ ਹੁੰਦੀ ਸਟ੍ਰੋਬਰੀ ਵਗੈਰਾ ਹੋ ਗਈ ਆ ਖਰਬੂਜ਼ਾ ਵਗੈਰਾ ਸਾਰਾ ਜ਼ਮੀਨ 'ਤੇ ਹੀ ਹੁੰਦਾ ਹੈਗਾ ਨੂੰ ਨਾ ਤੁਸੀਂ ਧੋ ਕੇ ਖਾਧਾ ਕਰੋ ਜਿਹੜੀ ਸਬਜ਼ੀ ਹੋ ਗਈ ਫਰੂਟ ਹੋ ਗਿਆ ਸਾਰੇ ਜ਼ਮੀਨ 'ਤੇ ਹੀ ਹੁੰਦੇ ਨੇ ਇਹ ਚੀਜ਼ ਵੀ ਕੁਝ ਜ਼ਮੀਨ 'ਤੇ ਹੁੰਦੇ ਨੇਗੇ ਅਤੇ ਕੁਝ ਸਮਝ ਲਓ ਕਿ ਉਹ ਤਾਂ ਪੌਦੇ ਨਾਲ ਲੱਗੇ ਹੁੰਦੇ ਨੇਗੇ ਜਾਂ ਕੱਦੂ ਨੇਗੇ ਇਹ ਵੀ ਜ਼ਮੀਨ 'ਤੇ ਹੁੰਦੇ ਨੇਗੇ ਸ਼ਿਮਲਾ ਵਗੈਰਾ ਜਿਹੜੀ ਹੈਗੀ ਜਿਹੜਾ ਨੀਵਾਂ ਬੂਟਾ ਹੋਵੇ ਜ਼ਮੀਨ 'ਤੇ ਡਿੱਗ ਜਾਂਦਾ ਹੈਗਾ ਫਿਰ ਜ਼ਮੀਨ ਤੋਂ ਚੱਕਣਾ ਪੈਂਦਾ ਕੁਛ ਉਹ ਤਾਂ ਲੱਗੀਆਂ ਹੁੰਦੀਆਂ ਨੇ ਸਾਰੀਆਂ ਚੀਜ਼ਾਂ ਨਾਲ ਜ਼ਮੀਨ ਵਾਲੀਆਂ ਨੇਗੀਆਂ ਮਿੱਟੀ ਦੇ ਵੇ ਫਿਰ ਜੇ ਕੋਈ ਜਰਾਸੀਮ ਹੋਵਣ ਅਤੇ ਉਹਨਾਂ ਵਜ੍ਹਾ ਤੋਂ ਨਾ ਜ਼ਿਆਦਾ ਤਬੀਅਤ ਵੀ ਖਰਾਬ ਹੋ ਜਾਂਦੀ ਲਾਨਾ ਇਹਨਾਂ ਨੂੰ ਬੁਜਾ ਨੂੰ ਸਾਰਾ ਸਮਾਨ ਲਿਆ ਕੇ ਦਿੱਤਾ ਮੋਟਰਸਾਈਕਲ ਇੱਥੇ ਲਿਆ ਕੇ ਦਿੱਤਾ ਹੈਗਾ ਟੰਕ ਨਾਲ ਦੇ ਦਿੱਤਾ ਹੁਣ ਜਾਂਦੇ ਨੇਗੇ ਮੈਂ ਹੁਣ ਫਿਰ ਬਾਕੀ ਦੁਕਾਨ ਸਾਰੀ ਲਾਲ ਨਾ ਆ ਗਿਆ ਠੀਕ ਹੋ ਗਿਆ ਗੁਲਾਬ ਅੱਬੂ ਜਾਨ ਕਹਿ ਰਹੇ ਛਾਂ 'ਤੇ ਰੱਖ ਵਾ ਕੇ ਜਾਂਦੇ ਜਾ ਰਹੇ ਨੇ ਦਾਦਾ ਜਾਨ ਦੀ ਕੱਲ੍ਹਾਂ ਤੋਂ ਕੱਲ੍ਹਾਂ ਆ ਰਹੀਆਂ ਸੀਗੀਆਂ ਕਿਹਾ ਕਿ ਮੇਰਾ ਮੋਟਰਸਾਈਕਲ ਹੀ ਦੇ ਜਾਓ ਲੇਕਿਨ ਅੱਬੂ ਜਾਨ ਨੂੰ ਕਹਿ ਰਹੇ ਸੀਗੇ ਕਿ ਮੈਂ ਇਸ ਤਰ੍ਹਾਂ ਕਰਨਾ ਤੇਰੇ ਦਾਦਾ ਨਾਲ ਲੈ ਜਾਵਾਂਗਾ ਅਤੇ ਉੱਥੇ ਮੈਨੂੰ ਘਰ ਛੱਡ ਦੇਣਗੇ ਫਿਰ ਆਪਣਾ ਮੋਟਰਸਾਈਕਲ ਲੈ ਕੇ ਵਾਪਸ ਕਾਨੂੰਨੀ ਆ ਜਾਣਗੇ ਅਤੇ ਬਾਅਦ ਫਿਰ ਆਪਣਾ ਜਿਹਾ ਮੋਟਰਸਾਈਕਲ ਦਿਖਾਉਤਾ ਕਰੋ ਠੀਕ ਕਰਾਂਗੇ ਮੋਟਰਸਾਈਕਲ ਨੇ ਤੰਗ ਕੀਤਾ ਅੱਗੇ ਦੋ ਦੇ ਇਸ ਚਾਚੂ ਦਾ ਮੋਟਰਸਾਈਕਲ ਅਸੀਂ ਲਈ ਫਿਰ ਆਗੇ ਕੋਈ ਨਾ ਲੈ ਲੈਂਦੇ ਹਾਂ ਮੋਟਰਸਾਈਕਲ ਨਵਾਂ ਕੋਈ ਟੈਨਸ਼ਨ ਇਹਨੇ ਨਾਲ ਵਾਲੀ ਦੁਕਾਨ ਹੈਗੀ ਉਹ ਸਬਜ਼ੀ ਵਾਲੀ ਅਤੇ ਹੁਣ ਫਿਰ ਸਾਰੇ ਜਿਹੜੇ ਹਾਲੇ ਤੱਕ ਤਾਂ ਮੈਂ ਟਮਾਟਰ ਵਗੈਰਾ ਜਿਹੜੇ ਨੇਗੇ ਸਫਾਈ ਕਰਨੇ ਬਲ ਪੱਟਾ ਸਾਰੇ ਸਾਫ਼ ਕਰਨਾ ਨਵੀਆਂ ਸਬਜ਼ੀਆਂ ਫਿਰ ਆ ਰਹੀਆਂ ਦਾਦਾ ਜਾਨ 'ਚ ਮੈਨੂੰ ਲੱਗਦਾ ਹੈਗਾ ਅੱਬੂ ਜਾਨ ਨੂੰ ਛੱਡ ਕੇ ਆ ਗਏ ਨੇਗੇ ਵੀਡੀਓ ਅਪਲੋਡ ਕਰਾਵਣ ਆ ਜਾਣਗੇ ਇਹਨੇ ਵੀਡੀਓ ਅਪਲੋਡ ਕਰਦੇ ਹਾਂ ਤਾਂ ਕਿ ਨਾ ਚਾਚੂ ਰਿਕਸ਼ੇ ਵਾਲਾ ਵੀ ਆ ਗਿਆ ਹੈਗਾ ਸਬਜ਼ੀ ਲੈ ਕੇ ਆ ਕੀ ਸਮਾਨ ਆਇਆ ਹੈ ਥੋੜ੍ਹਾ ਨਾਲ ਇਹਨਾਂ ਦਾ ਵੀ ਆਇਆ ਹੈਗਾ ਇਹਨਾਂ ਨੂੰ ਵੱਖਰੇ ਲਾ ਕੇ ਦੇਣਾ ਹੈਗਾ ਨੱਬੂ ਇੱਥੇ ਇਹਨਾਂ ਨੂੰ ਬਿਠਾ ਗਿਆ ਦੁਕਾਨ ਸਾਰੀ ਦੇ ਅੱਛੀ ਤਰ੍ਹਾਂ ਸੈਟਿੰਗ ਕਰ ਲਈ ਹੈਗੀ ਅਤੇ ਦਾਦਾ ਜਾਨ ਜਿਹੜੇ ਮੇਰੇ ਕੋਲ ਚੱਕਰ ਲਾਉਂਦੇ ਰਹਿੰਦੇ ਨੇ ਕਹਿੰਦੇ ਟੈਨਸ਼ਨ ਨਾ ਲਈ ਕਰ ਕਹਿੰਦੇ ਨੇਗੇ ਕਿ ਤੂੰ ਨਾ ਟੈਨਸ਼ਨ ਨਾ ਲਈ ਕਰ ਇੱਕ ਨਾ ਇੱਕ ਦਿਨ ਜਿਹੜਾ ਨਾ ਸਾਰੇ ਹਾਲਾਤ ਸੈੱਟ ਹੋਇਆ ਸਨ ਉਹ ਤਾਂ ਐਵੇਂ ਗੱਲ ਹੈ ਮੈਂ ਅਸਲ 'ਤੇ ਇਹ ਟੈਨਸ਼ਨ ਬੈਠਾ ਸੀ ਨਾ ਕਿ ਚੈਨਲ ਜਿਹੜਾ ਹੈਗਾ ਉਹਦੇ 'ਤੇ ਵੀਡੀਓ ਵਗੈਰਾ ਅਪਲੋਡ ਨਹੀਂ ਹੋ ਰਹੀ ਇਹ ਵੀ ਸਮਝ ਲਓ ਪਹਿਲਾਂ ਨੁਕਸਾਨ ਹੋ ਰਿਹਾ ਇਹਦੀ ਵੀ ਪਿਛਲੇ ਮਹੀਨੇ ਨੇ ਅਰਨਿੰਗ ਆਈ ਕੀ ਪਤਾ ਇਸ ਮਹੀਨੇ ਨਾ ਆਵੇ ਇਹ ਵੀ ਦੋ ਮਹੀਨਿਆਂ ਦੀ ਨਾ ਇਕੱਠੀ ਹੋ ਗਈ ਕੀ ਪਤਾ ਇਸ ਮਹੀਨੇ ਆ ਜਾਵੇ ਫਿਰ ਉਤਲੇ ਮਹੀਨੇ ਕੋਈ ਨਹੀਂ ਆਉਣੀ ਹਾਲਾਤ ਸਮਝ ਲਓ ਕਿ ਘਰ ਦੇ ਉਹ ਜੇ ਕੋਨਾ ਸੁੱਕ ਜੇ ਹੋਏ ਪੈਣ ਉਹ ਦੁਕਾਨ ਦੀ ਜਿਹੜੀ ਹੈਗੇ ਇਹ ਵੀ ਉਹ ਜਿਹੇ ਹਾਲਾਤ ਨੇ ਜੀ ਚਲੋ ਕੋਈ ਨਾ ਅੱਲਾ ਪਾਕ ਕਰਮ ਕਰੇਗਾ ਬਾਕੀ ਖੜਾ ਆ ਗਿਆ ਇੱਥੇ ਅੱਜ ਤਾਂ ਇੱਥੇ ਖਲੋ ਖਲੋ ਕੇ ਮੈਨੂੰ ਹੁਣ ਸਮਝ ਆਉਂਦੀ ਕਿ ਅੱਬੂ ਜਾਨ ਨੂੰ ਕਿਉਂ ਇਹ ਮਸਲਾ ਬਣਿਆ ਖਲੋ ਖਲੋ ਕੇ ਜਿਹੜੀ ਕਮਰ ਇਹਨਾਂ ਦਰਦ ਕਰਨ ਲੱਗ ਜਾਂਦੀ ਫਿਰ ਮੈਂ ਕੁਰਸੀ ਗਾਤ ਲੈਣਾ ਕੁਰਸੀ 'ਤੇ ਬੈਠ ਜਾਂਦਾ ਹੈ ਖਲੋ ਕੇ ਹਾਂ ਖਲੋ ਖਲੋ ਕੇ ਫਿਰ ਬਿਮਾਰ ਹੋ ਗਏ ਬਾਕੀ ਜਾਣਾ ਤਾਂ ਹੈਗਾ ਉੱਧਰ ਅੱਬੂ ਜਾਨ ਨੂੰ ਲੈਣਾ ਘਰੋਂ ਲੇਕਿਨ ਦੁਕਾਨ ਇਕੱਲੀ ਛੱਡ ਕੇ ਮੈਂ ਇੱਥੇ ਆ ਗਿਆ ਹੈਗਾ ਦਾਦਾ ਜਾਨ ਦੇ ਨਾਲ ਕਿਉਂਕਿ ਅੱਬੂ ਜਾਨ ਨੂੰ ਜਾ ਕੇ ਘਰੋਂ ਲੈਣਾ ਹੈਗਾ ਕੱਲ੍ਹ ਉਹਨਾਂ ਨੇ ਇੱਕ ਹਕੀਮ ਨਾਲ ਰਾਬਤਾ ਕੀਤਾ ਸੀਗਾ ਉਹ ਨਾ ਅੱਛਾ ਇਲਾਜ ਕਰ ਲੈਂਦੇ ਨੇਗੇ ਮੋਹਰਿਆਂ ਵਗੈਰਾ ਦਾ ਅਤੇ ਉਹ ਦੁਕਾਨ 'ਤੇ ਆਏ ਬੈਠੇ ਨੇ ਕਹਿੰਦੇ ਨੇਗੇ ਆਪਣੇ ਅੱਬੂ ਨੂੰ ਲੈ ਜਾ ਘਰੋਂ ਮਹਿਮਾਨ ਵੀ ਘਰ ਆਏ ਹੋਏ ਨੇਗੇ ਅਗਰ ਹੋਏ ਘਰ ਤਾਂ ਤੁਹਾਡੀ ਉਹਨਾਂ ਨੇ ਮੁਲਾਕਾਤ ਕਰਵਾਵਾਂਗਾ
ਚੱਬੂ ਜਾਨ ਨੂੰ ਜਾ ਕੇ ਲੈ ਆਉਂਦਾ। ਮਾਸ਼ਾਅੱਲਾ ਉਦੋਂ ਦਾਦਾ ਜਾਨ ਦਾ ਨਾ ਘਰ ਵੀ ਬੜਾ VIP ਬਣ ਰਿਹਾ ਹੈਗਾ। ਦਾਦਾ ਜਾਨ ਤੱਕ ਫਿਰ ਮੇਰੇ ਵੱਲ ਚਲੇ ਗਏ ਸੀਗੇ, ਦਾਦੀ ਜਾਨ ਨਾਲ ਕੰਮ ਕਰਾ ਰਹੇ ਇੱਥੇ। ਉਧਰੋਂ ਦਾਦਾ ਜਾਨ ਮਿਹਨਤ ਹੀ ਬਹੁਤ ਕਰਦੇ ਨੇ ਜੀ ਇੱਥੇ, ਇਤਨੀ ਤੱਕ ਕਿ ਮੈਂ ਨਹੀਂ ਘਰ ਆਪਣੇ ਮਿਹਨਤ ਕਰਦਾ ਸੀ ਜਿਤਨੀ ਖੁਦ ਕਰਦੇ ਨੇ ਗੇ। ਕਿਉਂਕਿ ਰਾਤ ਨੂੰ ਇੱਥੇ ਸੁਣਦੇ ਨੇ ਗੇ, ਸਾਰੀ ਚੀਜ਼ਾਂ ਰਖਵਾਲੀ ਕਰਦੇ ਨੇ ਜੀ। ਇਤਨਾ ਦਲੇਰ ਇਨਸਾਨ ਕਿਵੇਂ ਕਰ ਰਹੇ ਆਪਣੀ ਜ਼ਿੰਦਗੀ 'ਚ? ਉਧਰ ਰਾਤ ਲਾ ਤਾ ਮੇਰਾ ਮੋਟਰਸਾਈਕਲ ਇੱਥੇ ਖੋਤਾ, ਕਹਿੰਦੇ ਵੀ ਨਾ ਤੂੰ ਇਹਨੂੰ ਠੀਕ ਕਰ ਲਾ। ਅਸਲ 'ਤੇ ਨਾ ਹੋਰ ਮੈਨੂੰ ਲੱਗਦਾ ਇਹਨੂੰ ਜ਼ਿਆਦਾ ਮਸਲਾ ਨਹੀਂ ਹੈਗਾ, ਇਹਦੇ ਨਾਲ ਤਾਰ ਜਿਹੜੀ ਹੈਗੀ ਇਹ ਇਹਦੋਂ ਮਸਲਾ ਹੈਗਾ। ਰਾਤ ਨੂੰ ਤਾਂ ਮੈਂ ਚੱਕਾਂ ਨਾਲ ਛਿਲ ਛਿਲ ਕੇ ਛਿਲੀ ਜੀ ਨਹੀਂ। ਅਤੇ ਦਾਦਾ ਜਾਨ ਸਪੈਸ਼ਲ ਛੁਰੀ ਨਵੀਂ ਲੈ ਕੇ ਆਏ ਨੇ, ਔਰ ਲੈ ਲਓ ਚੈੱਕ ਕਰਨੇ ਆ ਜੇਕਰ ਇਹ ਚੱਲ ਜਾਂਦਾ ਇਹਦੇ 'ਤੇ ਲੈਣ ਨਾਲ। ਹਾਂ ਚਲੋ ਇਹਨੂੰ ਠੀਕ ਕਰ ਲੈਂਦੇ ਹਾਂ। ਨਾਲ ਮੈਂ ਗੁਆਂਢੀ ਨੂੰ ਕਿਹਾ ਸੀ ਦੁਕਾਨਦਾਰ ਥੋੜ੍ਹਾ ਧਿਆਨ ਰੱਖਿਆ ਜੇ, ਹਕੀਮ ਹੀ ਉੱਥੇ ਹੀ ਬੈਠਾ ਹੈਗਾ। ਸਾਰਾ ਕੁਛ ਦਾਦਾ ਇੱਥੋਂ ਦਾ ਤਾਰ ਅੱਗੋਂ ਨਵੀਂ ਲਾਈ ਹੈਗੀ, ਪਹਿਲੇ ਵਾਲੀ ਨਾ ਬਰੀਕ ਹੋ ਗਈ ਹੈਗੀ, ਕਰੰਟ ਸਹੀ ਤਰ੍ਹਾਂ ਨਹੀਂ ਦਿੰਦੀ ਪਈ। ਹਾਂ ਉਹਨੂੰ ਲੈ ਚੱਲਣਾ ਆ ਗਿਆ ਹੁਣ ਫਿਰ ਦੁਕਾਨ 'ਤੇ ਵੇਖਣੇ ਆ। ਚਲੋ ਜੀ ਹੋ ਗਿਆ ਸਟਾਰਟ, ਆਪਣਾ ਵੇਖੋ ਆਪਣਾ ਕੀ ਹਾਲ ਕੀਤੀ ਵੀਰ। ਇਹ ਕੀ ਹੈ ਮੂੰਹ ਜਾ ਕੇ ਦੋਲ ਆ, ਬਾਕੀ ਚੱਲਣਾ ਆ ਗਿਆ ਹੁਣ ਘਰ, ਜਲਦੀ ਜਲਦੀ ਜਾਣਾ ਹੈਗਾ ਘਰ ਜੀ। ਮੈਂ ਆ ਗਿਆ ਆ ਗਿਆ, ਬਾਕੀ ਅੱਬੂ ਜਾਣ ਦੇ ਮੈਨੂੰ ਲੱਗਦਾ ਫਿਰ ਤਾਂ ਬਹੁਤ ਜ਼ਿਆਦਾ ਸਰ। ਰਾਤ ਨੂੰ ਮੈਨੂੰ ਹੀ ਐਵੇਂ ਬੁਖਾਰ ਹੀ ਹੋਇਆ ਸੀਗਾ, ਦਵਾਈ ਵਗੈਰਾ ਲਈ ਆਈ ਸੈੱਟ ਹੋ ਗਿਆ ਲੱਗ ਰਹੀ। ਮਹਿਮਾਨ ਚਲੇ ਗਏ ਹੁਣ, ਨਹੀਂ ਨਹੀਂ ਰੋਟੀ ਮਜ਼ਾਕ ਖਾ ਲੈਣਾ ਬਸ, ਮੋਟਰਸਾਈਕਲ ਹੀ ਠੀਕ ਕਰਕੇ ਲੈ। ਅੱਗੇ ਅਸੀਂ ਪਿਓ ਪੁੱਤਰ ਦੁਕਾਨ 'ਤੇ ਤਾਂ ਜਲਦੀ ਜਲਦੀ ਆ ਗਿਆ ਗੇ, ਲੇਕਿਨ ਅਕੀਮ ਜਿਹੜਾ ਹੈਗਾ ਉਹ ਚਲਾ ਗਿਆ ਹੈਗਾ। ਹਾਲਾਂਕਿ ਅੱਬੂ ਜਾਨ ਉਹਨਾਂ ਨੇ ਮਾਲਿਸ਼ ਕਰਕੇ ਜਾਣਾ ਸੀਗਾ, ਅੱਗੇ ਬੜਾ ਟਾਈਮ ਬੈਠੇ ਰਹੇ ਨੇ ਗੇ, ਅਤੇ ਦਵਾਈਆਂ ਵਗੈਰਾ ਜਿਹੜੀਆਂ ਨੇਗੀਆਂ ਉਹ ਇੱਥੇ ਰੱਖ ਗਿਆ ਹੈਗਾ। ਜਾਂ ਇਕੱਲੀ ਅੱਬੂ ਜਾਨ ਦੀ ਨਹੀਂ ਹੈਗੀ ਆ, ਚਾਚੂ ਰਿਕਸ਼ਾ ਲਾਉਂਦਾ ਨਾ ਉਹਨੂੰ ਇਹ ਮਸਲਾ ਹੈਗਾ, ਅਲੱਗ ਰੱਖੀ ਅਲੱਗ ਰੱਖੀ ਗਲੇ ਵਾਸਤੇ। ਰਾਤ ਵਾਲਾ ਫਿਰ ਤੁਸੀਂ ਕਰ ਲਵੋ ਨਾ, ਮੈਂ ਬਾਕੀ ਵੀ ਲੈ ਆਉਂਦਾ ਤੁਹਾਡੇ ਵਾਸਤੇ, ਜਾ ਕੇ ਫਿਰ ਇੰਜੈਕਸ਼ਨ ਲਵਾ ਲਓ। ਚਲੋ ਫਿਰ ਖੁਰਾਕਾਂ ਲੈਣਾ, ਪੈਨਾਡਾਲ ਲਈ ਆ ਜਾਂ ਸਿਰ ਪੈਨਾਡਾਲ ਦਾ ਇੱਕ ਪੱਤਾ ਲਈ ਆ। ਚਲੋ ਪੈਨਾਡਾਲ ਹੀ ਲਈ ਜਾਂਦਾ। ਚਲੋ ਓਕੇ ਹੋ ਗਿਆ। ਜਾਨ ਨੂੰ ਦਵਾਈ ਵਗੈਰਾ ਲਿਆ ਕੇ ਦੇ ਦਿੱਤੀ ਹੈਗੀ, ਉਹਨਾਂ ਦੀ ਜ਼ਿਆਦਾ ਤਬੀਅਤ ਖਰਾਬ ਹੋਣ ਲੱਗ ਗਈ ਹੈਗੀ, ਇਸੇ ਵਜ੍ਹਾ ਤੋਂ ਉਹਨਾਂ ਨੂੰ ਮੈਂ ਫਿਰ ਘਰ ਭੇਜਤਾ। ਮੈਂ ਕਿਹਾ ਤੁਸੀਂ ਜਾ ਕੇ ਰੈਸਟ ਕਰੋ, ਅਤੇ ਉਸ ਤੋਂ ਬਾਅਦ ਫਿਰ ਮੈਂ ਇਕੱਲਾ ਜਿਹਾ ਦੁਕਾਨ 'ਤੇ ਫਸ ਗਿਆ। ਹਟ ਕੇ ਟਾਈਮ ਹੀ ਨਹੀਂ ਲੱਗਿਆ ਹੈਗਾ ਵਲੋਗ ਬਣਾਉਣ ਦਾ, ਤਕਰੀਬਨ ਹੁਣ ਤਾਂ ਰਾਤ ਹੋ ਗਈ ਹੈਗੀ, ਮੰਡੀ ਵਾਲੇ ਵੀ ਹੋ ਕੇ ਚਲੇ ਗਏ ਨੇ, ਦੁਕਾਨ ਕਲੋਜ਼ ਕਰਨ ਦਾ ਟਾਈਮ ਹੈਗਾ, ਸਮਾਨ ਸਾਰਾ ਹੋਵੇ ਪਿਆ ਹੈਗਾ, ਖਰਬੂਜ਼ਾ ਵਗੈਰਾ ਸਾਰਾ ਮੈਂ ਜਲਦੀ ਜਲਦੀ ਕਲੋਜ਼ ਕਰਨਾ ਹੈਗਾ, ਅਤੇ ਉਸ ਤੋਂ ਬਾਅਦ ਫਿਰ ਮੁਲਾਕਾਤ ਹੁੰਦੀ ਆ। ਸਾਰਾ ਅੱਗੇ ਵਾਲਾ ਸਿਸਟਮ ਚੱਕ ਕੇ ਇੱਥੇ ਇਕੱਠਾ ਕਰਕੇ ਰੱਖਣਾ ਹੁੰਦਾ, ਅਤੇ ਉੱਧਰੋਂ ਹਾਲੀ ਤੱਕ ਲਾਹੌਰ ਵਾਲੀ ਵੀਡੀਓ ਨਹੀਂ ਮੇਰੇ ਕੋਲ ਅਪਲੋਡ ਹੋ ਰਹੀ, ਕਿਉਂਕਿ ਬੜੀ ਵੱਡੀ ਬਣ ਗਈ ਆ, ਤਕਰੀਬਨ 30 ਮਿੰਟਾਂ ਦੀ ਐਡੀਟਿੰਗ ਉਹਦੀ, 30 ਮਿੰਟਾਂ ਕਰ ਬੈਠਾ। ਹੁਣ ਮੈਂ ਸੋਚਿਆ ਹੈਗਾ ਯਾਰ ਟਾਵਾਂ ਫਿਰ ਨਹੀਂ ਅਪਲੋਡ ਹੋਣੀ, ਕਿਉਂਕਿ ਮੇਰੇ ਕੋਲ ਨੈੱਟ ਅੱਛਾ ਨਹੀਂ ਹੈਗਾ, ਖਾਸ ਤੌਰ 'ਤੇ ਕਿਸੇ ਮੱਛੀ ਹੀ ਲੈਣਾ ਨਾ। ਉੱਧਰੋਂ ਵਿਲਾਗ ਵਗੈਰਾ ਜਿਹੜਾ ਹੈਗਾ ਉਹ ਵੀ ਤਕਰੀਬਨ ਲਾਹੌਰੋਂ ਆਮਨ ਤੋਂ ਦੂਸਰੇ ਦਿਨ ਬਾਅਦ ਮੈਂ ਵਿਲਾਗ ਬਣਾ ਰਿਹਾ ਹਾਂ, ਅਤੇ ਦੁਕਾਨ ਜੀ ਮੈਂ ਬੰਦ ਕਰਕੇ ਆ ਗਿਆ ਸੀਗਾ, ਲੇਕਿਨ ਮੈਨੂੰ ਯਾਦ ਨਹੀਂ ਰਿਹਾ ਵਿਲਾਗ ਬਣਾਉਣਾ। ਦਾਦਾ ਜਾਨ ਕੋਲ ਇੱਥੋਂ ਮੋਟਰਸਾਈਕਲ ਰੋਕਿਆ ਹੈਗਾ, ਇਹਨਾਂ ਨਾਲ ਇੱਥੋਂ ਮੋਟਰਸਾਈਕਲ ਡੇਲੀ ਲੈ ਜਾਂਦਾ ਹੈਗਾ, ਕਿਉਂਕਿ ਇੱਕ ਤਾਂ ਸੁਬਹਾ ਸੁਬਹਾ ਆਵਣ ਤੰਗੀ ਨਹੀਂ ਆਉਂਦੀ, ਉਹ ਦੂਸਰੀ ਗੱਲ ਕਿ ਇੱਕ ਤਾਂ ਮੋਟਰਸਾਈਕਲ ਜਿਹੜਾ ਸੇਫ ਰਹਿ ਜਾਂਦਾ ਹੈਗਾ, ਦੂਸਰੇ ਦੀ ਕੋਈ ਨਹੀਂ ਹੈਗੀ, ਉਹਦੇ ਕੋਲ ਚੱਕ ਕੇ ਲੈ ਹੀ ਜਾਓ। ਚੱਲਣਾ ਹੁਣ ਫਿਰ ਗਾ ਸਕਦੇ ਹਾਂ, ਅਤੇ ਘਰ ਜੀ ਮੈਂ ਆ ਗਿਆ ਗਿਆ, ਬਾਕੀ ਦਰਵਾਜ਼ਾ ਖੋਲ੍ਹੇ ਹੈਗਾ, ਮੈਨੂੰ ਕਲੋਜ਼ ਵੀ ਕਰ ਦੇਣਾ, ਮੋਟਰਸਾਈਕਲ ਮੈਂ ਉੱਧਰ ਹੀ ਰੋਕ ਆਇਆ। ਇਹਨੂੰ ਚੱਕ ਕੇ ਦੇਣਾ ਪੈਣਾ ਹੈਗਾ, ਬਾਅਦ ਦੇ ਦੇਣਾ ਕੁੰਡੀ ਵਗੈਰਾ ਦੇ ਦੇਣਾ, ਅਤੇ ਉੱਧਰੋਂ ਉਹ ਮੈਂ ਮੂੰਹ ਹੱਥ ਵਗੈਰਾ ਧੋਣਾ, ਬਲਕਿ ਮੈਂ ਸੋਚ ਰਿਹਾ ਗਿਆ ਨਾ ਹੀ ਲਾਵਾਂ, ਕਿਉਂਕਿ ਦੁਕਾਨ ਤੋਂ ਬਾਅਦ ਟਾਈਮ ਨਹੀਂ ਲੱਗਦਾ ਹੈਗਾ,
ਤੇ ਵਲੌਗ ਜਿਹੜਾ ਹੈਗਾ ਉਹ ਵੀ ਸੋਚ ਰਿਹਾ ਤੇ ਖਤਮ ਹੀ ਕਰਦੇ ਹਾਂ ਜਾਂ ਸਾਡਾ ਵਲੌਗ ਹੁੰਦਾ ਤੇ ਖਤਮ ਤੁਹਾਨੂੰ ਅੱਛਾ ਲੱਗੇ ਸਾਡੇ ਚੈਨਲ ਸਬਸਕ੍ਰਾਈਬ ਕਰ ਦਿਓ ਵੀਡੀਓ ਨੂੰ ਲਾਈਕ ਕਰ ਦਿਓ ਦੋਸਤਾਂ ਸ਼ੇਅਰ ਕਰ ਦਿਓ ਜੀ ਅੱਲਾ ਹਾਫਿਜ਼।